ਦੱਸਦੇ ਕਿ ਵੱਡਾ ਹਾਦਸਾ ਹੋਇਆ ਜਿੱਥੇ ਸਵਾਰੀਆਂ ਦੇ ਨਾਲ ਭਰੀ ਬੱਸ ਅਤੇ ਟਰੱਕ ਦੇ ਵਿੱਚ ਭਿਆਨਕ ਟੱਕਰ ਹੋ ਜਾਂਦੀ ਹੈ ਜਿਸ ਕਾਰਨ ਟਰੱਕ ਦਾ ਅੱਗੇ ਵਾਲਾ ਹਿੱਸਾ ਕਾਫੀ ਨੁਕਸਾਨਿਆ ਜਾਂਦਾ ਹੈ। ਤਾਂ ਇਹ ਮੌਕੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਹ ਵੱਡਾ ਹਾਦਸਾ ਹੋਇਆ। ਤਾਂ ਤੁਹਾਨੂੰ ਦੱਸ ਦਈਏ ਕਿ ਓਵਰ ਬ੍ਰਿਜ ਦੇ ਹੇਠੇ ਵੱਡਾ ਹਾਦਸਾ ਹੋਇਆ ਜਿੱਥੇ ਇੱਕ ਪਾਸੇ ਤਾਂ ਸਵਾਰੀਆਂ ਦੇ ਨਾਲ ਭਰੀ ਬੱਸ ਆ ਰਹੀ ਸੀ ਅਤੇ ਦੂਸਰੇ ਪਾਸੇ ਤੋਂ ਇੱਕ ਟਰੱਕ, ਤਾਂ ਦੋਵਾਂ ਦੀ ਆਪਸ ਦੇ ਵਿੱਚ ਟੱਕਰ ਹੋ ਜਾਂਦੀ ਹੈ। ਤਾਂ ਟੱਕਰ ਇੰਨੀ ਭਿਆਨਕ ਸੀ ਕਿ ਟਰੱਕ ਦਾ ਅੱਗੇ ਵਾਲਾ ਹਿੱਸਾ ਕਾਫੀ ਹੱਦ ਤੱਕ ਖਤਮ ਹੋ ਜਾਂਦਾ ਹੈ। ਤਾਂ ਜਦ ਇਹਨਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਟਰੱਕ ਚਾਲਕ ਦੇ ਵੱਲੋਂ ਬੱਸ ਚਾਲਕ ਦੇ ਵੱਲੋਂ ਟਰੱਕ ਵਾਲੇ 'ਤੇ ਇਲਜ਼ਾਮ ਲਗਾਏ ਗਏ। ਤਾਂ ਦੱਸਦੀ ਕਿ ਪੂਰਾ ਮਾਮਲਾ ਬਰਨਾਲਾ ਦੇ ਹੰਡਿਆਇਆ ਚੌਂਕ ਦਾ, ਜਿੱਥੇ ਇੱਕ ਪਾਸੇ ਤੋਂ ਤਾਂ ਬੱਸ ਆ ਰਹੀ ਹੁੰਦੀ ਹੈ ਜਦਕਿ ਦੂਸਰੇ ਪਾਸੇ ਤੋਂ ਟਰੱਕ ਆ ਰਿਹਾ ਹੁੰਦਾ। ਤਾਂ ਦੋਨਾਂ ਦੇ ਵਿੱਚ ਇਹ ਭਿਆਨਕ ਟੱਕਰ ਹੋਈ ਹੈ। ਤਾਂ ਬੱਸ ਦੇ ਵਿੱਚ 30 ਤੋਂ 35 ਸਵਾਰੀਆਂ ਬੈਠੀਆਂ ਸੀ ਜਿਸ ਦੇ ਵਿੱਚ ਕਈ ਸਵਾਰੀਆਂ ਨੂੰ ਸੱਟਾਂ ਵੀ ਲੱਗਦੀਆਂ ਨੇ ਜਿਨ੍ਹਾਂ ਨੂੰ ਕਿ ਨਜ਼ਦੀਕੀ ਹਸਪਤਾਲ ਪਹੁੰਚਾ ਦਿੱਤਾ ਜਾਂਦਾ। ਤਾਂ ਜਦ ਇਹਨਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਟਰੱਕ ਚਾਲਕ ਨੇ ਦੱਸਿਆ ਕਿ ਉਹ ਮਾਨਸੇ ਵਾਲੀ ਸਾਈਡ ਤੋਂ ਆ ਰਿਹਾ ਸੀ ਤਾਂ ਸਾਹਮਣੇ ਤੋਂ ਜਦ ਉਹ ਓਵਰ ਬ੍ਰਿਜ ਤੋਂ ਹੇਠੋਂ ਨਿਕਲਣ ਲੱਗਿਆ ਤਾਂ ਸਾਹਮਣੇ ਤੋਂ ਆ ਰਹੀ ਬੱਸ ਨੇ ਉਸਨੂੰ ਟੱਕਰ ਮਾਰੀ ਹੈ। ਤੇ ਨਾਲ ਹੀ ਉਸਨੇ ਦੱਸਿਆ ਕਿ ਇਹ ਬੱਸ ਤੇਜ਼ੀ ਦੇ ਨਾਲ ਆ ਰਹੀ, ਜਦਕਿ ਬੱਸ ਚਾਲਕ ਦੇ ਵੱਲੋਂ ਕਿਹਾ ਗਿਆ ਕਿ ਟਰੱਕ ਚਾਲਕ ਦੀ ਗਲਤੀ ਦੇ ਕਾਰਨ ਇਹ ਵੱਡਾ ਹਾਦਸਾ ਹੋਇਆ। ਤਾਂ ਮੌਕੇ ਤੇ ਪੁਲਿਸ ਵੀ ਪਹੁੰਚੀ ਹੈ ਤੇ ਪੁਲਿਸ ਦੇ ਵੱਲੋਂ ਹੁਣ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਕੀ ਨਾਮ ਤੁਹਾਡਾ? ਸਤਨਾਮ ਸਿੰਘ। ਸਤਨਾਮ, ਕਿੱਥੋਂ ਆ ਰਹੀ, ਕਿੱਥੇ ਜਾ ਰਹੀ, ਕਿਹੜੀ ਬੱਸ ਤੇ ਸੀ, ਕਿੱਧਰੋਂ? ਬਠਿੰਡੇ ਵਾਲੀ ਬੱਸ ਤੇ ਸੀ, ਪਟਿਆਲੇ ਤੋਂ ਆ ਰਹੀ। ਕਿੱਥੇ ਜਾਣਾ ਸੀ? ਤਵੇ ਜਾਣਾ ਸੀ। ਕੀ ਹੋਇਆ ਸੀ? ਇੱਕਦਮ ਪਤਾ ਨਹੀਂ ਲੱਗਿਆ ਜੀ, ਜਦੋਂ ਟਰੱਕ ਵੱਜਿਆ ਬੱਸ 'ਚ ਉਦੋਂ ਪਤਾ ਲੱਗਿਆ ਜੀ। ਕਿੰਨੀ ਕੁ ਸਵਾਰੀਆਂ ਨੇ ਭਰਿਆ? ਫੁੱਲ ਸਵਾਰੀਆਂ ਸੀ ਜੀ। ਹੋਰ ਵੀ ਜ਼ਖਮੀ ਹੋਏ? ਹਾਂਜੀ। ਅਤੇ ਕਿਵੇਂ ਬਾਕੀ ਜੀ? ਦੂਜੇ ਹੋਸਪਿਟਲ 'ਚ ਲਏ। ਕਿਵੇਂ ਕੱਢੇ ਸਾਰੇ? ਸਾਰਿਆਂ ਹੀ ਨਿਕਲੇ ਬਾਹਰ ਜੀ। ਸੱਟਾਂ ਸਾਰੇ? ਹਾਂਜੀ। ਤੁਸੀਂ ਮੂਹਰੇ ਬੈਠੇ? ਪਿੱਛੇ? ਪਿੱਛੇ ਬੈਠੇ ਜੀ, ਸੱਜੇ ਪਾਸੇ। ਅਤੇ ਪਤਾ ਨਹੀਂ ਲੱਗਿਆ ਕਿਹਦਾ ਕਸੂਰ ਸੀ? ਐਂ ਨਹੀਂ ਪਤਾ ਲੱਗਿਆ ਜੀ, ਮੈਂ ਉਹ ਹੋ ਗਿਆ, ਸੁੰਨ ਹੋ ਗਿਆ ਸੀ, ਬਲੱਡ ਬੜਾ ਚੱਲਣ ਲੱਗ ਗਿਆ ਸੀ ਨੱਕ। ਕੀ ਨਾਮ ਵੀਰੇ ਤੁਹਾਡਾ? ਮੇਰਾ ਨਾਮ ਬੂਟਾ ਸਿੰਘ ਜੀ। ਬੂਟਾ ਸਿੰਘ, ਕਿੱਧਰੋਂ ਇਹ ਗੱਡੀ ਕਾਹਦੀ ਭਰੀ, ਕਿੱਧਰੋਂ ਆ ਰਹੀ? ਇਹ 'ਚ ਰੇਹ ਭਰੀ ਹੋਈ ਹੈ, ਯੂਰੀਆ ਮਾਨਸਾ ਤੋਂ ਆ ਰਹੇ ਸੀ। ਕੀ ਹੋਇਆ, ਕਿੱਥੇ ਹੋਇਆ ਜੀ? ਇਹ ਜਮਾਂ ਪੁਲ ਦੇ ਥੱਲੇ ਹੋਇਆ ਜੀ। ਤੁਸੀਂ ਐਂ ਦੇਖੋ ਜੀ, ਗੱਡੀ ਇੱਧਰੋਂ ਆ ਰਹੀ ਆ, ਮੈਂ ਜਦੋਂ ਇੱਧਰ ਸੱਜੇ ਪਾਸੇ ਦੇਖਿਆ ਜੀ, ਬੱਸ ਹੈ ਨਹੀਂ ਸੀਗੀ। ਜਦੋਂ ਮੇਰੀ ਗੱਡੀ ਪੁਲ ਦੇ ਥੱਲੋਂ ਨਹੀਂ ਕ੍ਰੋਸ ਕਰਨ ਲੱਗੀ, ਉੱਧਰੋਂ ਤੇਜ਼ ਆ ਰਿਹਾ ਸੀ, ਆ ਕੇ ਨਹੀਂ ਵਿੱਚ ਮਾਰੀ ਬੱਸ ਵਾਲੇ ਨੇ। ਸਵਾਰੀਆਂ ਨਾਲ ਭਰੀ ਹੋਈ ਸੀ? ਸਵਾਰੀਆਂ ਨਾਲ ਭਰੀ ਹੋਈ ਸੀਗੀ ਜੀ। ਬਚਾਰ ਹੈਗੇ ਸਾਰੇ? ਸਵਾਰੀਆਂ ਸਾਰਿਆਂ ਨੇ ਬਚਾਰ ਹੈਗਾ ਜੀ, ਨਿੱਕੀ ਮੋਟੀ ਸਾਟੀ। ਕਿਹਦਾ ਕਸੂਰ ਮੰਨਦੇ? ਕਸੂਰ ਤਾਂ ਤੁਸੀਂ ਹਰ ਆਪ ਹੀ ਦੇਖ ਲਓ ਜੀ, ਗੱਡੀ ਮੇਰੀ ਸਾਰਾ ਰੋਡ ਕ੍ਰੋਸ ਹੋ ਗਈ, ਜਮਾਂ ਪੁਲ ਦੇ ਥੱਲੇ ਲਿਆ ਕੇ ਮਾਰੀ ਜੀ ਇਹਨਾਂ ਨੇ, ਤੁਸੀਂ ਆਪ ਦੇਖ ਲਓ ਜੀ। ਕੀ ਜਾਂਚ ਚਾਹੁੰਦੇ? ਜਾਂਚ ਤਾਂ ਜੀ ਮੈਂ ਤਾਂ ਕਹਿੰਦਾ ਜੀ, ਇਕੱਲੀ ਸਵਾਰੀਆਂ ਨਾਲ ਦੇਖ ਕੇ ਵੀ ਇਹ ਸਵਾਰੀਆਂ ਵਾਲੀ ਬੱਸ ਆ ਜੀ, ਮਤਲਬ ਜਿਹਦਾ ਕਸੂਰਵਾਰ ਆ ਜੀ ਉਹਦੇ ਆਧਾਰ 'ਤੇ ਦੇਖਿਆ ਜਾਵੇ ਜੀ, ਪੂਰੀ ਜਾਣਕਾਰੀ ਮਤਲਬ ਕਿ ਲੈ ਕੇ ਪੂਰੀ ਸਾਰਾ, ਇੱਥੇ ਕੈਮਰੇ ਵੀ ਲੱਗੇ ਜੀ, ਦੇਖ ਲਓ ਵੀ ਕਿਹਦੀ ਗਲਤੀ ਹੈ ਜੀ। ਤੁਹਾਡਾ ਵੀ ਨੁਕਸਾਨ? ਸਾਡਾ ਤਾਂ ਜੀ ਦੇਖੋ ਸਾਰੀ ਗੱਡੀ ਖਤਮ ਹੋ ਗਈ ਜੀ ਮੂਹਰੋਂ, ਬੱਸ ਦਾ ਤਾਂ ਥੋੜ੍ਹੀ ਹੈ ਜੀ ਮੂਹਰੋਂ ਅੱਗੇ। ਤੁਹਾਡੀ ਆਪਦੀ ਗੱਡੀ? ਹਾਂ ਜੀ, ਗੱਡੀ ਆਪਦੀ ਹੈ ਜੀ। ਕੀ ਨਾਮ ਹੈ ਤੁਹਾਡਾ? ਸੁਖਵਿੰਦਰ ਸਿੰਘ ਜੀ। ਇਹ ਜੀ ਸ੍ਰੀ ਮੁਕਤਸਰ ਸਾਹਿਬ ਡਿਪੂ ਦੀ ਬੱਸ ਆ ਜੀ, ਇਹ ਪਟਿਆਲਾ ਤੋਂ ਅਬੋਹਰ ਜਾ ਰਹੀ ਸੀ ਜੀ। ਕੀ ਗੱਲ ਹੋਈ, ਕਿੱਥੇ ਹੋਈ ਜੀ? ਇਹ ਜੀ ਪਟਿਆਲਾ ਤੋਂ ਆ ਰਹੇ ਸੀ, ਇੱਥੇ ਹੰਡਿਆਏ ਸਵਾਰੀ ਲਾਉਣ ਵਾਸਤੇ ਗੱਡੀ ਇੱਥੇ ਰੁਕਣ ਲੱਗੀ ਹੈ ਜੀ, ਮਾਨਸਾ ਸਾਈਡ ਤੋਂ ਟਰਾਲਾ ਆ ਰਿਹਾ ਸੀਗਾ ਜੀ, ਅਤੇ ਜਿਹੜਾ ਇੱਧਰੋਂ ਸਾਈਡ ਤੋਂ ਆਣ ਕੇ ਗੱਡੀ 'ਚ ਲੱਗ ਗਿਆ। ਡਰਾਈਵਰ ਨੂੰ ਪੁੱਛਿਆ ਵੀ ਕੀ ਬਣਿਆ, ਕਿਸ ਤੋਂ ਲੱਗ ਗਿਆ, ਕਹਿੰਦਾ ਜੀ ਮੈਨੂੰ ਪਤਾ ਨਹੀਂ ਲੱਗਿਆ ਗਾ, ਵੀ ਬੱਸ ਦੇਖੀ ਨਹੀਂ ਮੈਨੂੰ। ਕਿੰਨੀਆਂ ਸਵਾਰੀਆਂ? ਸਵਾਰੀਆਂ ਹੈਗੀਆਂ ਜੀ 35-40 ਸਵਾਰੀਆਂ ਸੀ। ਕਿਵੇਂ ਸਵਾਰੀਆਂ ਹਾਲਤ? ਸਵਾਰੀਆਂ 2-3 ਸਵਾਰੀਆਂ ਸੱਟਾਂ ਲੱਗੀਆਂ ਜੀ। ਉਹਨਾਂ ਨੇ ਕਿੱਥੇ ਬਚਾਇਆ ਜੀ? ਉਹਨੇ ਹੋਸਪਿਟਲ ਬਚਾ ਤਾ ਜੀ। ਜ਼ਿਆਦਾ ਕੋਈ ਉਹ ਵੀ? ਜ਼ਿਆਦਾ ਨਹੀਂ, ਜ਼ਿਆਦਾ ਨਹੀਂ, ਬਸ ਨੋਰਮਲੀ ਸੱਟਾਂ ਲੱਗੀਆਂ ਜੀ। ਉਹ ਕਿੱਥੋਂ ਦੀ ਸਵਾਰੀਆਂ ਪਤਾ? ਨਹੀਂ ਜੀ, ਇਹ ਨਹੀਂ ਪਤਾ ਜੀ।